ਕੱਲ ਜੀ ਸਾਰਿਆਂ ਨੂੰ ਇਸੇ ਪੰਜਾਬੀ ਵਿਰਸਾ ਕੁਆਟਰ ਤੋਂ ਅੱਜ ਤੁਹਾਡੇ ਵਾਸਤੇ ਬਹੁਤ ਹੀ ਸੋਹਣੀ ਫੈਬਰਿਕ ਦੀ ਕਲੈਕਸ਼ਨ ਲੈ ਕੇ ਆਏ ਹਾਂ ਜੋ ਕਿ ਬਹੁਤ ਹੀ ਰੀਜ਼ਨੇਬਲ ਪ੍ਰਾਈਸ 'ਚ ਆ। ਜਿੱਦਾਂ ਕਿ ਹੁਣ ਫੈਸਟੀਵਲ ਸੀਜ਼ਨ ਸਟਾਰਟ ਹੋ ਗਿਆ ਅਤੇ ਇਹਨਾਂ ਜਿਹੜਾ ਵੀ ਅੱਜ ਆਪਣਾ ਫੈਬਰਿਕ ਆ ਉਹ ਰੋ ਸਿਲਕ 'ਚ ਆ, ਜਾਰਜਟ ਹੈ, ਬਟ ਸਾਰਾ ਡਿਜ਼ਾਈਨਰ ਹੈ। ਉਹਨਾਂ 'ਤੇ ਆਪਾਂ ਲਹਿੰਗੇ, ਡਰੈਸਿਸ ਵਗੈਰਾ ਬਣਾ ਸਕਦੇ ਹਾਂ। ਇਹ ਸਾਰੇ ਆਈਡੀਆਜ਼ ਮੈਂ ਤੁਹਾਨੂੰ ਵੀਡੀਓ 'ਚ ਦੂੰਗੀ, ਲਾਸਟ ਤੱਕ ਮੇਰੀ ਵੀਡੀਓ ਜ਼ਰੂਰ ਦੇਖਿਓ। ਜਿਹੜਾ ਆਪਣਾ ਇਹ ਫੈਬਰਿਕ ਹੈਗਾ ਇਹ ਪਿਓਰ ਜਾਰਜਟ 'ਤੇ ਆ, ਇਹ ਦੇਖੋ ਪਿਓਰ ਜਾਰਜਟ ਸਟੱਫ ਹੈ ਇਹਦਾ। ਅਤੇ ਇਹਦੇ 'ਚ ਨਾ ਜਿੱਦਾਂ ਸ਼ਿਮਰ ਦੇ ਹੀ ਪ੍ਰਿੰਟਿਡ ਫਲਾਵਰ ਬਣੇ ਹੋਏ, ਬਟ ਇਹਦੇ 'ਚ ਪ੍ਰੋਪਰ ਸ਼ਾਈਨ ਹੈ ਫਲਾਵਰਸ 'ਚ। ਦੇਖੋ ਰਿਫਲੈਕਸ਼ਨ, ਦੇਖੋ ਇਹਨਾਂ ਦੀ, ਇੱਦਾਂ 2-3 ਕਲਰ ਦੀ ਨਾ ਰਿਫਲੈਕਟ ਕਰਦੇ ਆ ਇਹ ਬੈਕ ਸਾਈਡ ਇਹਨਾਂ ਦੀ। ਇੱਦਾਂ ਇਹ ਬੈਕ ਸਾਈਡ ਦਾ ਜਿੱਦਾਂ ਆਪਣੇ ਬਨਾਰਸੀ, ਜਿੱਦਾਂ ਬਨਾਰਸੀ ਸੂਟ ਹੁੰਦਾ ਆਪਾਂ ਇਹਨੂੰ ਬਨਾਰਸੀ ਵਰਕ ਵੀ ਬੋਲ ਦਿੰਦੇ ਹਾਂ, ਬਨਾਰਸੀ ਸੂਟ, ਉੱਦਾਂ ਦੀ ਲੁੱਕ 'ਚ ਆ। ਇੱਦਾਂ ਪਿੰਕ ਕਲਰ ਦਾ ਫਲਾਵਰ ਆ ਜਾਂਦਾ ਇੱਕ, ਇੱਕ ਇਹ ਵਾਲਾ ਲਾਈਟ ਪਿੰਕ ਕਲਰ ਦਾ ਆਉਂਦਾ। ਹੁਣ ਇਹਨੂੰ ਆਪਾਂ ਕਿੱਦਾਂ ਯੂਜ਼ ਕਰ ਸਕਦੇ ਹਾਂ ਇਸ ਸਟੱਫ ਨੂੰ? ਇਹਦੀ ਆਪਾਂ ਜਿੱਦਾਂ ਹੁਣ ਦੀਵਾਲੀ ਆ ਰਹੀ ਹੈ ਜਾਂ ਕਰਵਾ ਚੌਥ ਵੀ ਆ ਰਿਹਾ, ਫੈਸਟੀਵਲ ਸੀਜ਼ਨ ਸਟਾਰਟ ਹੋ ਗਿਆ ਆਪਣਾ, ਇਸ ਚੀਜ਼ ਨੂੰ ਅਗਰ ਹਾਈਲਾਈਟ ਵੀ ਤੁਸੀਂ ਕਰਾ ਸਕਦੇ ਹੋ। ਵੈਸੇ ਤਾਂ ਆਲਰੇਡੀ ਇਸ 'ਚ ਬਹੁਤ ਸ਼ਾਈਨ ਹੈ, ਨੀਡ ਨਹੀਂ ਹੈ। ਇਹਨੂੰ ਸਿੰਪਲ ਐਜ਼ ਅ ਸਕਰਟ ਬਣਾ ਕੇ ਜਾਂ ਲਹਿੰਗਾ ਬਣਾ ਲਓ, ਨਾਲ ਛੋਟਾ ਬਲਾਊਜ਼ ਕਰਕੇ, ਬਲਾਊਜ਼ ਉੱਤੇ ਹਲਕਾ ਜਿਹਾ ਵਰਕ ਹੋਏ ਅਤੇ ਦੁਪੱਟੇ 'ਤੇ ਥੋੜ੍ਹਾ ਜਿਹਾ ਵਰਕ ਕਰਵਾਇਆ ਹੋਏ, ਅਤੇ ਬੜੀ ਹੀ ਡੀਸੈਂਟ ਜਿਹੀ ਲੁੱਕ ਆਏਗੀ। ਗਰਲਸ ਵਾਸਤੇ ਵੀ ਹੈ ਨਾ ਬੜੀ ਸੋਹਣੀ ਲੱਗਦੀ ਆ, ਜਾਂ 10-15 ਈਅਰਸ ਦੀ ਗਰਲਸ ਹੁੰਦੀ ਆ, ਉਹਨਾਂ ਨੂੰ ਜ਼ਿਆਦਾ ਹੈਵੀ ਨਹੀਂ ਪਾਇਆ ਸੋਹਣਾ ਲੱਗਦਾ, ਅਤੇ ਉਸ ਚੀਜ਼ ਨੇ ਉਹਨਾਂ ਲਈ ਵੀ ਬਹੁਤ ਅੱਛਾ। ਅਤੇ ਸੈਕਿੰਡ ਆਪਸ਼ਨ ਇਹ ਤਾਂ ਇਹ ਹੈ ਕਿ ਆਪਾਂ ਇਹਨੂੰ ਐਜ਼ ਅ ਸੂਟ ਵੀ ਰੈਡੀ ਕਰ ਸਕਦੇ ਹਾਂ। ਅਨਾਰਕਲੀ ਨੂੰ ਬੈਟਰ ਇਹ ਸੂਟ ਜ਼ਿਆਦਾ ਸੋਹਣਾ ਲੱਗੂਗਾ, ਇਹਨੂੰ ਆਪਾਂ ਸੂਟ ਰੈਡੀ ਕਰ ਸਕਦੇ ਹਾਂ, ਇਹਦੇ ਨਾਲ ਪਲੇਨ ਬੋਟਮ ਵੀ ਕਰ ਸਕਦੇ ਹਾਂ। ਇਹ ਆਪਣੇ ਜਿੰਨੇ ਵੀ ਅੱਜ ਦੇ ਸਟੱਫ ਆ ਸਾਰੇ ਸਿੰਗਲ ਸਿੰਗਲ ਸੂਟ ਹੀ ਨੇਗੇ। ਜਿਨ੍ਹਾਂ ਨੇ ਵੀ ਬੁੱਕ ਕਰਨਾ ਹੋਇਆ ਤਾਂ ਪਲੀਜ਼ ਦੱਸ ਦਿਓ, ਸਾਰੇ ਸਿੰਗਲ ਸਿੰਗਲ ਸੂਟ ਹੈ, ਕੋਈ ਰਿਪੀਟ ਵੀ ਨਹੀਂ ਹੋਏਗਾ। ਜਿਹੜਾ ਆਪਣਾ ਨੈਕਸਟ ਫੈਬਰਿਕ ਹੈਗਾ ਉਹ ਇੱਦਾਂ ਪ੍ਰਿੰਟਿਡ 'ਚ, ਇਹ ਵੀ ਪਿਓਰ ਜਾਰਜਟ ਹੈ, ਇਹ ਲਾਈਨਸ ਵਾਲੀ ਜਾਰਜਟ ਆਉਂਦੀ ਹੈ ਨਾ, ਪਿਓਰ ਜਾਰਜਟ 'ਚ ਹੈਗਾ। ਇਹ ਦੇਖੋ ਇਹਨਾਂ ਇਸ ਸਟੱਫ 'ਤੇ ਆਪਣਾ ਪੇਂਟ ਹੋ ਕੇ ਵੀ ਬਹੁਤ ਜਾਂਦਾ ਹੁੰਦਾ ਹੈ ਨਾ। ਇਹਦੇ ਵਿੱਚ ਸਾਰੀਆਂ ਲਾਈਨਾਂ ਬਣੀਆਂ ਹੋਈਆਂ, ਸ਼ਾਈਨ ਵਾਲੀਆਂ ਲਾਈਨਾਂ, ਪ੍ਰਿੰਟਿਡ ਹੈ ਪਿਓਰ ਜਾਰਜਟ 'ਤੇ, ਕਿਸੇ ਵੀ ਏਜ ਲਈ ਪਰਫੈਕਟ ਆ ਸ਼ੇਡ। ਇਹ ਦੇਖੋ ਇਹਦੇ ਨਾਲ ਆਪਾਂ ਜਿੱਦਾਂ ਬੋਟਮ ਅਗਰ ਸੇਮ ਲੈਣਾ ਚਾਹੋ, ਇੱਕ ਕੱਲੀ ਸ਼ਰਟ ਆ, ਸੇਮ ਬੋਟਮ ਲੈਣਾ ਚਾਹੁੰਦੇ ਹੋ ਸੇਮ ਬੋਟਮ ਮਿਲ ਜਾਏਗੀ, ਅਦਰਵਾਈਜ਼ ਕੰਟਰਾਸਟ ਕਰਨਾ ਚਾਹੁੰਦੇ ਹੋ ਕੰਟਰਾਸਟ ਹੋ ਜਾਏਗਾ। ਡਿਜ਼ਾਇਨਿੰਗ ਤੁਸੀਂ ਮੇਰੇ ਪ੍ਰਿੰਟ ਸੂਟਸ 'ਤੇ ਆਲਰੇਡੀ ਸੂਟ ਦੇਖੀ ਹੋਈ ਹੈ, ਥੈਂਕ ਯੂ ਇੰਨਾ ਲਾਈਕ ਕਰਨ ਵਾਸਤੇ ਉਹਨਾਂ ਨੂੰ। ਅਤੇ ਸਲਵਾਰ ਉੱਤੇ ਆਪਾਂ ਇਹਦੇ ਵਰਕ ਕਰਵਾ ਸਕਦੇ, ਜਿੱਦਾਂ ਇਹ ਵਾਲਾ ਹੀ ਆਪਾਂ ਸੇਮ ਟਰੇਸ ਚੱਕ ਕੇ ਨਾ ਇਹਦੀ ਵਰਕ ਹੋ ਜੂਗਾ, ਇਹ ਵਾਲੀ ਰੋਜ਼ਿਸ ਵਾਲੀ ਵੇਲ ਬਣ ਕੇ ਸਲਵਾਰ 'ਤੇ ਆਪਣਾ ਵਰਕ ਹੋ ਜਾਏਗਾ। ਜਾਂ ਪਲੇਨ ਰੱਖ ਲਓ ਅਤੇ ਲੇਸਿਸ ਵਗੈਰਾ ਦਾ ਡਿਜ਼ਾਇਨ ਕਰ ਲਓ। ਅੱਜ ਮੈਂ ਤੁਹਾਨੂੰ ਕੋਈ ਵੀ ਮਤਲਬ ਵਰਕ ਵਗੈਰਾ ਨਹੀਂ ਦਿਖਾਊਂਗੀ, ਜਸਟ ਡਿਸਕਸ਼ਨ ਕਰੂੰਗੀ, ਕੋਈ ਡਿਜ਼ਾਇਨ ਨਹੀਂ ਦਿਖਾਊਂਗੀ, ਸਾਰਾ ਆਪਣਾ ਫੈਬਰਿਕ ਅੱਜ ਤੁਹਾਨੂੰ ਸ਼ੋਅ ਕਰਨਾ ਹੈਗਾ। ਇਹ ਦੇਖੋ ਬਹੁਤ ਸੋਹਣਾ ਫੈਬਰਿਕ ਆ। ਅਗਰ ਇਹਨੂੰ ਐਜ਼ ਅ ਦੁਪੱਟਾ ਰੱਖਣਾ ਚਾਹੁੰਦੇ ਹੋ, ਲਾਈਟ ਵੇਟ ਦੁਪੱਟਾ ਵੀ ਰੱਖ ਸਕਦੇ, ਤਾਂ ਕੈਰੀ ਕਰਨਾ ਬਹੁਤ ਸੌਖਾ ਹੈਗਾ ਕਿਉਂਕਿ ਲਾਈਨਸ 'ਚ ਜਾਰਜਟ ਹੈ ਨਾ। ਪਲੇਨ ਸੂਟ ਜਾਂ ਅਨਾਰਕਲੀ ਫਰੋਕ ਸੂਟ ਕਿਸੇ ਨਾਲ ਵੀ ਇਹਨੂੰ ਐਜ਼ ਅ ਦੁਪੱਟਾ ਵੀ ਆਪਾਂ ਯੂਜ਼ ਕਰ ਸਕਦੇ ਹਾਂ। ਦੇਖੋ ਬਹੁਤ ਹੀ ਲਾਈਟ ਵੇਟ ਹੈ, ਦੁਪੱਟਾ ਵੀ ਬਹੁਤ ਸੋਹਣਾ ਲੱਗਣਾ ਇਹਦਾ। ਸੂਟ ਚਾਹੇ ਸਿੰਪਲ ਬਣਾਇਆ ਹੋਏ, ਪੋਟਲੀ ਬਟਨ ਦੇ ਕੇ ਲੇਸਿਸ ਦਾ ਡਿਜ਼ਾਈਨ ਕਰਕੇ। ਜਿਹੜਾ ਨੈਕਸਟ ਸੂਟ ਹੈ ਅਗੇਨ ਇਹ ਵੀ ਜਾਰਜਟ 'ਤੇ ਆ, ਪ੍ਰਿੰਟ ਬੇਸ ਹੈ ਇਹਦਾ, ਬਟ ਸਾਰੇ ਦੇ ਵਿੱਚ ਨਾ ਟ੍ਰਾਂਸਪੇਰੈਂਟ ਸਿੱਪੀ ਯੂਜ਼ ਹੋਈ ਹੈ ਸਰਕਲ 'ਚ। ਦੇਖੋ ਸਾਰੇ 'ਚ ਸਿੱਪੀ ਯੂਜ਼ ਹੋਈ ਹੋਈ ਹੈ, ਇੱਦਾਂ ਰਿਫਲੈਕਟ ਕਰਦੀ ਹੈ ਸਿੱਪੀ। ਇਹ ਵਾਲਾ ਫੈਬਰਿਕ ਆਪਣੇ ਡਰੈਸਿਸ ਲਈ ਵੀ ਬਹੁਤ ਯੂਜ਼ ਹੁੰਦਾ, ਅਗੇਨ ਸਕਰਟਸ ਵਗੈਰਾ, ਲਹਿੰਗੇ ਵਗੈਰਾ ਕੁਛ ਵੀ ਰੈਡੀ ਕਰਾ ਸਕਦੇ ਹੋ। ਇਹਦਾ ਨਾਰਕਲੀ ਵੀ ਬਣਿਆ, ਬਹੁਤ ਸੋਹਣਾ ਲੱਗੂਗਾ। ਇਹ ਲਾਸਟ ਟਾਈਮ ਵੀ ਮੇਰੇ ਕੋਲ ਇਹ ਫੈਬਰਿਕ ਆਇਆ ਸੀ, ਸੂਟ ਬਣ ਕੇ ਗਏ ਸੀ, ਇਹਦੇ ਬਹੁਤ ਵਧੀਆ ਰਿਸਪੋਂਸ ਆਇਆ ਸੀਗਾ। ਉਹਨਾਂ ਨੂੰ ਆਪਾਂ ਨੇ ਇੱਦਾਂ ਕੀਤਾ ਸੀ, ਇਹ ਸ਼ਰਟ ਰੱਖ ਕੇ ਸ਼ਰਟ 'ਤੇ ਆਪਾਂ ਜਸਟ ਕਟਵਾਕ ਦਿੱਤਾ ਸੀ, ਸਲਵਾਰ 'ਤੇ ਹੈਵੀ ਵਰਕ ਕੀਤਾ ਸੀਗਾ, ਅਤੇ ਦੁਪੱਟੇ 'ਤੇ ਵੀ ਕਟਵਾਕ ਦਿੱਤਾ ਸੀ। ਕਟਵਾਕ ਸਿੰਪਲ, ਇਹ ਵਾਲਾ ਕਟਵਾਕ ਨਹੀਂ ਸੀ, ਕੋਈ ਜ਼ਿਗਜ਼ੈਗ ਜਾਂ ਕਿਸੇ ਵੀ ਡਿਜ਼ਾਈਨਿੰਗ 'ਚ ਕਟਵਾਕ ਕਰਵਾ ਸਕਦੇ ਹੋ। ਇਹਦੇ ਨਾਲ ਟਾਈ ਐਂਡ ਟਾਈ ਦੁਪੱਟਾ ਕਰਵਾ ਸਕਦੇ ਹੋ, ਆਲ ਓਵਰ ਸੂਟ ਵੀ ਰੱਖ ਸਕਦੇ ਹੋ, ਜਾਂ ਡਰੈਸ ਰੈਡੀ ਕਰਾਉਣੀ ਹੋਈ ਡਰੈਸ ਵੀ ਇਹਦੀ ਰੈਡੀ ਹੋ ਜਾਏਗੀ। ਬਹੁਤ ਹੀ ਜ਼ਿਆਦਾ ਸੋਹਣਾ ਫੈਬਰਿਕ ਆ। ਅਸਲੀ ਲੁੱਕ ਤਾਂ ਫੈਬਰਿਕ ਦੀ ਨਾ ਰੈਡੀ ਹੋਣ ਤੋਂ ਬਾਅਦ 'ਚੋਂ ਆਉਂਦੀ ਹੁੰਦੀ, ਜਦੋਂ ਸਹੀ ਗ੍ਰੇਸ ਤਾਂ ਰੈਡੀ ਜਦੋਂ ਹੋ ਜਾਂਦਾ ਨਾ ਚੀਜ਼ ਉਦੋਂ ਆਉਂਦੀ ਆ। ਜਿਹੜਾ ਆਪਣਾ ਨੈਕਸਟ ਹੈ ਇਹ ਕੋਟੇ ਉੱਤੇ ਆ, ਇਸ 'ਚ ਮਲਟੀ ਕਲਰ ਦਾ ਵਰਕ ਹੋਇਆ ਹੋਇਆ ਸਾਰੇ 'ਤੇ ਇੱਦਾਂ। ਇਹ ਦੇਖੋ ਗ੍ਰੀਨ ਹੈ, ਔਰੇਂਜ, ਪਿੰਕ, ਬਲੂ, ਗ੍ਰੀਨ, ਅਗੇਨ ਉਹ ਰਿਪੀਟ ਹੋ, ਸਾਰੇ ਵਿੱਚ ਸਿੱਪੀ ਵੀ ਯੂਜ਼ ਹੈ, ਹੈ ਨਾ, ਟ੍ਰਾਂਸਪੇਰੈਂਟ ਸਿੱਪੀ ਯੂਜ਼ ਹੋਈ ਹੋਈ ਹੈ। ਦੇਖੋ ਸਾਰੇ ਵਿੱਚ ਟ੍ਰਾਂਸਪੇਰੈਂਟ ਸਿੱਪੀ ਯੂਜ਼ ਹੈ। ਇਹਨੂੰ ਤੁਸੀਂ ਚਾਹੇ ਤਾਂ ਸ਼ਰਟ ਬਣਾ ਲਓ, ਕਿਉਂਕਿ ਕੋਟੇ 'ਤੇ ਹੁਣ ਸ਼ਰਟਾਂ ਚੱਲਣ ਲੱਗ ਗਈਆਂ। ਸੈਕਿੰਡ ਆਪਸ਼ਨ ਆਪਣਾ ਇਹ ਹੈਗਾ, ਆਪਾਂ ਜੈਕਟ ਵੀ ਬਣਾ ਸਕਦੇ ਹਾਂ, ਜਿਵੇਂ ਹੈ ਨਾ ਨੀਚੇ
इनर वेयर करके और ट्राउजर वेयर करके उपर इन एज अ जैकेट भी इंडो वैसटन लुक आ जाएगी। इधर अगर इंडो वैसटन लुक तुम चाहते हो भी अपन रेडी कर सकते हैं। एंड थर्ड ऑप्शन है इनू आप एज अ दुपट्टा भी यूज कर सकते क्योंकि कॉटन स्टफ ते आ देखो इनू एज अ दुपट्टा भी यूज कर सकते शर्ट जिवें मसलीन के सूट आ मसलीन के सूट्स नाल इदा दुपट्टे बहुत सोहने लगते इदा किसी भी कलर जे अनारकली बनाना ये जिमें जिन्हें भी शेड्स ना सारे शेड्स पिक करके वो पोर्टली बटन लगाओ सिंगल सिंगल तो पाइपिंग्स दो ये वाले कलर की कलिया के बहुत सोहनी ग्रेस आ जानी है दुपट्टे की। सिंगल दुपट्टे अपने को जस्ट जिन्ना भी अज का फैब्रिक आ सारे सिंगल सिंगल आ। बुकिंग वास्ते थोड़ा सारा प्रोसैस पता है इंडिया वाले गूगल पे बैंक अकाउंट है और फॉरन वास्ते अपना वैसटर्न यूनियन है और बैंक अकाउंट आ मनीग्राम है। एडवांस टोकन मनी तो बाद ही बुकिंग होएगी विदाउट टोकन मनी किसी की बुकिंग नहीं होएगी। ये वाला अपना क्रेप उत्ते प्रिंट है बहुत सोहना प्रिंट है ग्रे बेस है क्रेप भी देखो बहुत सोहनी क्रेप है प्रॉपर शाइन वाली है। लाइट एंड डार्क पिंक के फ्लावर्स बने हुए हैं। यदा भी आप फ्रॉक सूट भी रेडी कर सकते नहीं तो एक मेरा पहला डिजाइन बन के गया से मैं प्रिंटेड की जैकेट रेडी की थी बहुत सोहनी लगती सी प्लेन नीचे सूट से प्रिंटेड जैकेट वेयर रेडी हुई सी उहदे नाल बहुत ज़्यादा सोहनी लुक आती सी वो भी क्रेप ते सीगा अपना। ये देखो जे तुसी प्लेन बॉटम ना करना चाहते हो प्लेन बॉटम नाल भी हो जूगा थोड़ी जी हैवी लुक चाहते हो तो इन ये भी हैंडवर्क ऐड करवा सकते हो जिवें हुण तां प्रिंटेड उत्ते हैंडवर्क बहुत सोहने लगते हैं नैक लाइन हाईलाइट की हुए है ना जा स्लिट्स से करवाया हो जस्ट कटवर्क दिता होए तो हैंडवर्क प्रिंटेड उत्ते भी बहुत ज़्यादा सोहने लगते हम चल रहे आगे। जेड़ा अपना ये सूट हैगा ये कॉटन चंदेरी ते है प्रिंटेड सूट है बट सारे विच वर्क होया होया ये देखो सारे प्रिंट बड़ी सोहना कूल जिहा शेड आ मे बी वीडियो तो अपन बाद चो पहला वीडियो कद कलर नहीं सही होंदा हैगा बट एग्जैक्ट च बहुत ज़्यादा सोहना शेड है ये नाल इहदा प्लेन मसलीन की बॉटम है बड़ा डिफरेंट जो शेड है इनू आप जिदा दुपट्टा इतना टाई एंड आई बहुत सोहना लगेगा इस ग्रीन कलर पिक कर लो ब्लू कलर पिक कर लो लैमन मतलब स्वीट स्वीट जिन्हें ना शेड्स का दुपट्टा अपना रेडी हो जाएगा इतना बहुत सोहना सोबर जहा कलर आ एंड किसी भी एज लिए परफेक्ट आ। डिजाइन आइडियाज मैं तुम्हें दे चुकी हूँ सूट बन सकता पजामी ये बना लो चाहे ट्राउजर ना बना लो चाहे जैकेट्स बनाओ है ना ये चाहे सलवार सूट बनाओ तो इन हाईलाइट भी करवा सकते जब पिछली वीडियो मैं दिखाया से मैं हाईलाइट करवाए थे सूट ये देखो ये सारे जिन्हें भी सूट आ बहुत रीजनेबल प्राइस ने 1000 तो स्टार्टिंग है विदाउट दुपट्टे 1000 तो लैके ऑनवर्ड्स 25-3000 तक ही है 3000-35 इस उपर कोई किसी का भी फैब्रिक नहीं है इस उपर सारे रीजनेबल प्राइस ने बाकी ये रेडी होने तो बाद असली ग्रेस होंगे क्योंकि सारे सिंगल सिंगल सूट है। लास्ट टाइम अपना सारा स्टॉक सेम डे निकल गया सीगा तो फिर बाद जो रेडी होकर पाए तो उन्होंने डिमांड बहुत आई सी बट वो सारे सोल्ड आउट हो गए थे। दिस इज़ वन ऑफ माई फेवरेट स्टफ ये देखो ये जॉर्जेट है इदा विच ना ये नाल ही सांटन की स्ट्रिप्स बनिया हुई हैं विच ही सारा प्रिंट होया हुआ विच ही ब्लॉक पेंट होया हुआ इनू आप एज अ शर्ट भी यूज़ कर सकते एज अ बॉटम भी यूज़ कर सकते प्लेन शर्ट ना जो शरारा गरारा कुछ भी है ना प्लेन वो ना प्लाजो बना लो चाहे स्ट्रेट और प्लेन शर्ट रखो शर्ट पर आप वर्क करो डिजाइनिंग करो जो आप दुपट्टा भी यूज़ कर सकते हैं। ये देखो ये रिफ्लैक्शन में सारे ब्लॉक पेंट होया हुआ ये तो दुपट्टे की लुक इदा आनी है जिन्नी भी अज की अपनी कलैक्शन आ सारा डिफरेंट डिफरेंट स्टफ आ जिन्ना भी आ बस बाकी इन्हों की डिजाइनिंग मैटर कर दी कि आप इन्हों कि डिजाइन कर रहे हैं। ये देखो बहुत सोहना लगता है सारे सिंगल सिंगल शेड च आ जिन्हें भी अपने सारे सिंगल शेड च आ अगेन अपना आ करेप उत्ते आ करेप की शर्ट आ ते इहदे नाल भी अपनी कंट्रास्ट जिदा दुपट्टा कर सकते हैं तो सेम बेस कलर की ही आप करेप की प्लेन बॉटम सोहनी लगेगी ऑल ओवर प्रिंट च नहीं सोहना लगना है मेरे
परसनली मैनू नहीं लग रहा कि ऑल ओवर प्रिंट अच्छा लगेगा, तो करके प्लेन बॉटम करके बॉटम उत्ते आप अनियन शेड का वर्क करावे तो वह लुक बहुत सोहनी होनी है जी। अनियन और बिच भी कोई भी कलर पिक करके ना बॉटम से चाहे मशीनी वर्क कराओ चाहे हैंडवर्क चाहे पिट्टा आर कोई भी वर्क करवा सकते हो। तो उदा ही थोड़ा जहाँ आप दुपट्टे हाईलाइट करिए शर्ट से जस्ट बैल शेप पाकिस्तानी लुक च स्लीवस रख के उदा वे वर्क हो जाए तो नैकलाइन या घेरे तो किसी भी अपने अकॉर्डिंग डिजाइन करवा सकते हो। नैक्सट स्टफ है ये बहुत सोहना स्टफ है, हूँ मैनू यही नहीं पता वीडियो कि आ रहा बट रियलिटी बहुत सोहना स्टफ है, कलर भी बहुत सोहना लवेंडर ज मॉफ शेड है, यदा विच सारे शाइन है विच रिफलैक्शन आती है। हूँ इनू आप एज अ वन पीस भी बना सकते हैं ना ज लोंग अनारकली भी बना सकते हैं जनू लहंगा भी बना सकते नाल प्लेन कुर्ती नाल है ना जहाँ शरारा बना के सेम ही इनका बॉटम ये कर लो शरारा बना लो और नाल यही दुपट्टा कर लो इदा दुपट्टा आजूगा एंड प्लेन शर्ट लैके आप वर्क करिए हैंडवर्क बहुत ही ज़्यादा सोहना क्योंकि ये वाला स्टफ है ईजली कितने अवेलेबल भी नहीं होंगे सारे डिफरेंट स्टफ ने जिन्हें भी आ ते बहुत अच्छा फंक्शन वेयर रेडी होगा आप नाइट पार्टीज जागो जुगो सारे कितने नाइट फंक्शनस होंगे ना अपने है ना तो उत्थे वेयर कर लें बिल्कुल परफेक्ट आ। स्कर्ट बनी बहुत सोहनी लगेगी यदि प्लेन कुर्ती ना चाहे शॉर्ट कुर्ती बनाओ चाहे नाल लोंग कुर्ती बनाओ। ये अगेन अपना क्रेप ते है बट ये क्रेप है सैमी क्रेप च आ जड़ी प्योर है वह प्योर है मैं दस्या जी सैमी और सैमी च आ सारे वर्क होया हो जोड़ा ये भी है ना ये भी सारा वर्क आ ये सारा थ्रेड का वर्क है तो ये सारे हाईलाइटिंग हुई हुई है जरी की नाल इतना प्लेन बॉटम है बॉटम इन्हें नाल मैं ता नहीं टाई कराई हुई हूँ क्योंकि किसी को इदा होंगे कि स्टफ ज़्यादा चाहिए होंगे किसी ने शरारा गरारा बना हों लहंगा बना हों भी शॉर्ट कुर्ती रख के है ना बैक डीप नैक रख के लटकन वगैरह लगा के ना लहंगा बने हुए जागो तो वेयर कर लीजिए किसी बड़ा अच्छा लगेगा तो करके बॉटम आप इसलिए नहीं इन्हें टाई कराई कोई कंट्रास्ट लाइक करता है ना टाई एंड टाई यदा दुपट्टा हो बहुत सोहनी लुक होती है देखो इदा सारे वर्क होया हो शर्ट पर विच ही प्रिंटिंग है विच ही वर्क है। हूँ तो यदि बैकसाइड देखो बैकसाइड तो तुम्हें आइडिया हो जाएगा भी किदा वर्क आ विच भी सारा वर्क है ना विच सारा सारी फिनिशिंग प्रॉपर फिनिशिंग ने वर्क करवाया हुआ है देखो सारे सिंगल सिंगल शेड्स से इन्हें कोई शेड ना ही कोई स्टफ रिपीट होएगा ना ही कोई शेड रिपीट होएगी। ये अपना प्योर जॉर्जेट है बिल्कुल ही प्योर जॉर्जेट है ये देखो प्योर जॉर्जेट है चाहे अनारकली बनाओ चाहे हूँ मैं लास्ट वीडियो फ्रॉक्स बनाइया सी है ना फ्रॉक्स बनिया सी अपनी वन पीस बने से कुछ भी रेडी करवा सकते सूट भी बहुत सोहना लगेगा यदा बाकी ये तो आप डिजाइनिंग अगर तुम वर्क क्योंकि छोटे छोटे प्रिंट है ब्रीक प्रिंट है ये वर्क होया भी बहुत ज़्यादा सोहना लगना जजक एक्सटेंशन से जोड़ा मैं वर्क करवा हूँ और गेंजा ला के वह भी इससे सोहना लगेगा। हूँ अपना जो मैं नैक्सट वीडियो लैके आनी उस मेरे एक सूट रेडी हो मैं इदा ही जॉर्जेट का सूट है जॉर्जेट फैब्रिक का वह अपने टाई एंड डाई और गेंजा टाई करवा के बैक साइड की योक से लवाया तो वर्क किया ये चीज़ा भी पैटर्न इन्हें बहुत सोहने लगने आ भी अपना प्योर जॉर्जेट से आ बहुत सोहना फैब्रिक आ देखो विच ही प्रिंटिंग या विच ही सैल्फ प्रिंट होया हुआ इदा ये वाला फैब्रिक मैं पहला भी आया सी बट मैनू टाइम नहीं लगे मेरा सारा व्हाट्सएप पर बुक हो गया सी सारा वीडियो कॉल्स से बुक हो गया सीगा ये देखो तो यह फिर रिपीट होया बहुत डिमांड सी ये फैब्रिक की वो अपने सूट्स आएंगे अपन नैक्सट वीडियो उन्होंने करांगे भी उन्होंने किदा आप डिजाइन किया इधर क्रेप है क्रेप की बॉटम यूज़ की हुई है क्योंकि जॉर्जेट ने थोड़ी डल लुक आनी सी करके शाइन देने वास्ते क्रेप की बॉटम यूज़ की हुई है बड़ा ही सोहना पीस रेडी होना है जो स्टिच होएगा जो डिजाइनिंग होगी बहुत अच्छी चीज़ बन के आएगी। नैक्सट ये मैं बहुत पसंद आ परसनली मेरा बहुत फेवरेट आ देखो कलर कोई आई थिंक ये तो कोई नेम नहीं डिफरेंट जहा शेड आ जमें है ना शाइन है प्रॉपर स्ट्रिप्स आती है इदा आऊगी लुक इदा एवं नाल आप बॉटम की ये वाली शेड की क्योंकि ये इस कलर की रिफलैक्शन आती है इनू आप
ਤੁਸੀਂ ਇਹਨੂੰ ਸ਼ਰਟ ਕਰਕੇ ਇਹਨੂੰ ਵੀ ਆਪਾਂ ਜਿੱਦਾਂ ਬੋਟਮ ਕੱਢ ਸਕਦੇ ਹਾਂ, ਸ਼ਰਾਰਾ ਗਰਾਰਾ ਕੁਛ ਵੀ ਬਣਾ ਸਕਦੇ ਹੋ। ਇਹਦੇ ਨਾਲ ਨਾ ਮੇਰੇ ਕੋਲ ਇੱਕ ਫੈਬਰਿਕ ਹੋਰ ਪਿਆ ਹੋਇਆ, ਇਹ ਦੋ ਹੀ ਆ ਸੇਮ ਸ਼ੇਡ 'ਚ ਆ, ਉਹਨੂੰ ਆਪਾਂ ਐਜ਼ ਆ ਦੁਪੱਟਾ ਯੂਜ਼ ਕਰ ਸਕਦੇ, ਇਹਨੂੰ ਆਪਾਂ ਐਜ਼ ਆ ਦੁਪੱਟਾ ਵੀ ਯੂਜ਼ ਕਰ ਸਕਦੇ ਹਾਂ। ਇਹਦੇ ਉੱਤੇ ਆਪਾਂ ਨਾ ਜਿੱਦਾਂ ਹੈਂਡ ਵਰਕ ਜਿੱਦਾਂ ਉਹ ਹੁੰਦੇ ਆ ਸਟੋਨਸ ਹੁੰਦੇ ਆ ਨਾ ਪੱਥਰ ਦੇ, ਜਿਵੇਂ ਮੋਤੀ ਆਪਾਂ ਕਹਿ ਲਓ ਹੈ ਨਾ, ਪਰਲਸ ਹੁੰਦੇ ਆ ਜਿਹੜੇ ਮਲਟੀ ਸ਼ੇਡ ਦੇ ਹੁੰਦੇ, ਉਹਨਾਂ ਦਾ ਹਲਕਾ ਹਲਕਾ ਕਿਤੇ ਕਿਤੇ ਵਰਕ ਦਿੱਤਾ ਹੋਇਆ, ਫਲਾਵਰਸ ਜਾਂ ਕੁਛ ਕਿਸੇ ਵੀ ਵੇ ਨਾਲ ਬਟਰਫਲਾਈਜ਼ ਜਾਂ ਕੁਛ ਵੀ ਇੱਦਾਂ ਵਰਕ ਦਿੱਤਾ ਹੋਇਆ, ਬਹੁਤ ਸੋਹਣੀ ਲੁੱਕ ਆਊਗੀ। ਇਹ ਦੇਖੋ ਚਾਹੇ ਨੂੰ ਦੁਪੱਟਾ ਬਣਾ ਕੁਛ ਮਰਜ਼ੀ ਬਣਾਓ, ਬਹੁਤ ਸੋਹਣਾ ਆਉਣਾ। ਟਰਾਂਸੀ ਹੈ ਵਿੱਚ, ਆ ਦੇਖੋ ਇੱਧਰ ਟਰਾਂਸੀ ਹੈ, ਫਿਰ ਇੱਥੇ ਲਾਈਨਸ ਆ ਜਾਂਦੀ ਹੈ, ਵਿੱਚ ਸ਼ਾਈਨ ਵੀ, ਬਹੁਤ ਸੋਹਣਾ ਸਟੱਫ ਰੈਡੀ ਹੋਣਾ, ਅਲਟੀਮੇਟ ਪੀਸ ਰੈਡੀ ਹੋਏਗਾ ਇਹ ਉਹਨਾਂ ਵੀ ਡਿਜ਼ਾਇਨਿੰਗ ਤੋਂ ਬਾਅਦ 'ਚੋਂ। ਇਹ ਆਪਣਾ ਜੋਰਜਟ 'ਤੇ ਆ, ਇਹ ਆਪਣਾ ਆਪਾਂ ਅਨਾਰਕਲੀ ਵੀ ਬਣਾ ਸਕਦੇ ਹਾਂ, ਫਰੋਕ ਸੂਟ ਵੀ ਇਹਨੂੰ ਬਣਾ ਲਓ ਹੈ ਨਾ, ਜਾਂ ਕੰਟਰਾਸਟ ਬੋਟਮ ਕਰੋ, ਬੇਸ ਕਲਰ ਦੀ ਪਲੇਨ ਬੋਟਮ ਕਰਨੀ ਹੈ, ਬੇਸ ਕਲਰ ਦੀ ਹੋ ਜਾਵੇ, ਬਹੁਤ ਸੋਹਣਾ ਡਿਫਰੈਂਟ ਜਿਹਾ ਪ੍ਰਿੰਟ ਸੀਗਾ ਐਂਡ ਡਿਫਰੈਂਟ ਜਿਹੀ ਕਲਰ ਲੱਗੇ ਹੋਏ ਕਲਰ, ਕਿਉਂਕਿ ਮੋਸਟਲੀ ਕਲਰ ਕੋਂਬੀਨੇਸ਼ਨ ਮੈਨੂੰ ਬਹੁਤ ਸੋਹਣਾ ਲੱਗਿਆ, ਜਿੱਦਾਂ ਨਿਓਨ ਜਾਂ ਪਿੰਕ ਆ, ਫਿਰ ਉਹਦੇ ਨਾਲ ਪਰਪਲ ਕਲਰ ਦੇ ਲੀਵਸ ਦਿੱਤੇ ਹੋਏ, ਮੋਸਟਲੀ ਆਪਾਂ ਦੇ ਗ੍ਰੀਨ ਲੀਵਸ ਹੁੰਦੇ, ਬਟ ਇਸ 'ਤੇ ਪਰਪਲ ਲੀਵਸ ਦਿੱਤੇ ਹੋਏ ਆ ਨਾ। ਬੇਸ ਕਲਰ ਵੀ ਆਪਾਂ ਨਾ ਇਹਨੂੰ ਗ੍ਰੇ ਕਹਿ ਸਕਦੇ, ਨਾ ਇਹਨੂੰ ਆਪਾਂ ਬਰਾਊਨ ਕਹਿ ਸਕਦੇ, ਡਿਫਰੈਂਟ ਜਿਹਾ ਸ਼ੇਡ ਹੈ, ਡਿਫਰੈਂਟ ਜਿਹਾ ਪ੍ਰਿੰਟ ਆ। ਇਹਦੀ ਫਰੋਕ ਬਣੀ ਵੀ ਬਹੁਤ ਸੋਹਣੀ ਲੱਗਣੀ ਆ, ਆਲ ਓਵਰ ਸੂਟ ਨਹੀਂ ਬਣੇਗਾ, ਆਲ ਓਵਰ ਸੂਟ ਨਹੀਂ ਸੋਹਣਾ ਲੱਗਣਾ, ਕਿਉਂਕਿ ਫਿਰ ਜ਼ਿਆਦਾ ਹੀ ਫਲੋਰਲ ਜਾਂ ਜ਼ਿਆਦਾ ਫਲਾਵਰ ਫਲਾਵਰ ਜੋ ਜਾਣਗੇ, ਪਲੇਨ ਬੋਟਮ ਨਾਲ ਬਹੁਤ ਸੋਹਣਾ ਲੱਗਣਾ। ਜਾਂ ਆਪਾਂ ਇਹਨੂੰ ਪਜਾਮੀ ਨਾਲ ਵੀ, ਇਲੈਕਟ੍ਰਾ ਦੀ ਪਜਾਮੀ ਨਾਲ ਫਰੋਕ ਸੂਟ ਬਣਾ ਕੇ ਵੀ ਇਹਨੂੰ ਕੈਰੀ ਕਰ ਸਕਦੇ, ਬਹੁਤ ਸੋਹਣਾ ਲੱਗੋ। ਟਾਈ ਐਂਡ ਟਾਈ ਦੁਪੱਟਾ ਕਰਵਾਇਆ ਹੋਏ ਜਿਹੜਾ ਆਪਣਾ, ਇਹ ਆ ਇਹ ਆਪਣਾ ਹੈਗਾ ਸਾਂਟਨ 'ਚ, ਬੜਾ ਅੱਛਾ ਰਿਸਪੋਂਸ ਆਉਂਦਾ ਸਾਂਟਨ ਦਾ, ਲਹਿੰਗੇ ਬਣ ਕੇ ਜਾਂਦੇ ਆ, ਬਹੁਤ ਕੁਛ ਬਣ ਕੇ ਜਾਂਦਾ, ਸਿਲਕ ਔਰਗੈਂਜ਼ਾ ਦੀ ਕੁੜਤੀਆਂ ਨਾਲ ਲਹਿੰਗੇ ਬਣ ਕੇ ਗਏ ਆ, ਵੈਲਵੇਟ ਨਾਲ ਵਿੱਚ ਸਾਰੇ। ਦੇਖੋ ਸਾਂਟਨ ਪਲੇਨ ਤਾਂ ਦੇਖਿਓ ਨਹੀਂ, ਬਟ ਇਹ ਸਾਂਟਨ ਨਹੀਂ ਤੁਸੀਂ ਦੇਖੀ ਹੋਣੀ, ਸਾਰੇ ਦੇ ਵਿੱਚ ਨਾ ਆਹ ਦੇਖੋ ਵਾਇਰ ਜੀ ਸਾਰੇ ਕਿਤੇ ਸਾਰੇ ਵਿੱਚ ਸਰਕਲ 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 ਜਿਹੇ ਬਣ ਕੇ ਆ ਰਹੇ ਆ। ਇਹ ਦੇਖੋ ਬੜਾ ਸੋਹਣਾ ਫੈਬਰਿਕ, ਕਲਰ ਮੇ ਵੀ ਥੋੜ੍ਹਾ ਡਿਫਰੈਂਟ ਆ ਰਿਹਾ ਹੋਏ, ਸਟੀਲ ਗ੍ਰੇ ਜਿਹਾ ਕਲਰ ਹੈਗਾ, ਪ੍ਰੋਪਰ ਸ਼ਾਈਨ ਹੁੰਦੀ, ਬਹੁਤ ਸੋਹਣਾ ਲੱਗਦਾ ਜਾਗੋ 'ਤੇ ਵੇਅਰ, ਸਪੈਸ਼ਲੀ ਵੇਅਰ ਕੀਤਾ ਹੋਇਆ ਲਹਿੰਗੇ ਇਹ ਵਿੱਚ ਫੈਬਰਿਕ ਦੇ, ਬਹੁਤ ਸੋਹਣੇ ਲੱਗਦੇ ਆ ਸਾਂਟਨ ਦੇ। ਜਾਂ ਸੂਟ ਬਣਾਓ ਇਹਦੇ ਨਾਲ, ਮੈਂ ਜੋ ਇਹਦੇ ਨਾਲ ਸੋਚ ਰੱਖਿਆ ਸੀਗਾ ਇਹਨੂੰ ਸ਼ਰਟ ਯੂਜ਼ ਕਰਕੇ, ਨਾਲ ਆਪਾਂ ਨੇ ਲੈਕਰਾ ਦੀ ਪਜਾਮੀ ਬਣਾਈ ਹੋਈ ਅਤੇ ਬਹੁਤ ਸੋਹਣੇ ਲੁੱਕਾਂ ਨੇ, ਡਿਸੈਂਟ 'ਚ ਲੁੱਕਾਂ ਨੇ, ਲੌਂਗ ਸਲਿਟਸ ਰੱਖੇ ਹੋਣ ਅਤੇ ਹਲਕਾ ਹਲਕਾ ਜਿਹਾ ਡਿਫਰੈਂਟ ਜਿਹਾ ਵਰਕ ਕਰਵਾਇਆ ਹੋਇਆ ਇਹਦੇ 'ਤੇ। ਜਿਹੜੇ ਅੱਜ ਦੀ ਆਪਣੀ ਕਲੈਕਸ਼ਨ ਆ ਨਾ, ਇਹ ਆਪਣਾ ਟੂ ਪਾਰਟਸ 'ਚ ਆਏਗੀ, ਆਪਣੀ ਪਾਰਟ ਵਨ ਐਂਡ ਪਾਰਟ ਟੂ 'ਚ ਜੋ ਆਪਾਂ ਨੇ ਸ਼ੋਅ ਕੀਤੀ ਆ, ਤੁਸੀਂ ਪਾਰਟ ਟੂ ਵੀ ਜ਼ਰੂਰ ਦੇਖਿਓ, ਕਿਉਂਕਿ ਸਾਰੇ ਸੂਟਸ ਬਹੁਤ ਡਿਫਰੈਂਟ ਆ। ਐਂਡ ਥੈਂਕ ਯੂ ਸਾਰਿਆਂ ਦਾ, ਤੁਸੀਂ ਇੰਨਾ ਜ਼ਿਆਦਾ ਪਿਆਰ ਦਿੱਤਾ, ਇੰਨਾ ਵਧੀਆ ਰਿਸਪੋਂਸ ਦਿੱਤਾ ਤੁਸੀਂ ਮੇਰੇ ਡਿਜ਼ਾਇਨਸ ਨੂੰ, ਬਹੁਤ ਐਪਰੀਸ਼ੀਏਟ ਕੀਤਾ। ਐਂਡ ਇੱਦਾਂ ਹੀ ਕਰਦੇ ਰਹੋ, ਤੁਹਾਡੇ ਕੋਲ ਨਿਊ ਨਿਊ ਐਂਡ ਨਿਊ ਨਿਊ ਆਈਡੀਆਜ਼ ਕਲੈਕਸ਼ਨ ਅਸੀਂ ਲੈ ਕੇ ਆਉਂਦੇ ਰਹਾਂਗੇ। ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜ਼ਰੂਰ ਨਵੀਂ ਕਲੈਕਸ਼ਨ ਵਾਸਤੇ। ਐਂਡ ਜਿਹਨੂੰ ਵੀ ਕੋਈ ਕੁਐਸਚਨ ਕੁਐਰੀ ਹੁੰਦਾ ਨਾ, ਮੇਰਾ ਵਟਸਐਪ ਨੰਬਰ ਮੈਂਸ਼ਨ ਹੁੰਦਾ ਗਾ, ਅਤੇ ਤੁਸੀਂ ਉੱਥੇ ਮੈਨੂੰ ਵਟਸਐਪ 'ਤੇ ਪੁੱਛ ਸਕਦੇ, ਕਿਉਂਕਿ ਕਮੈਂਟ ਆਪਾਂ ਡੇਲੀ ਨੇ ਰਿਪਲਾਈ ਨਹੀਂ ਹੋ ਪਾਉਂਦੇ। ਤੁਸੀਂ ਵਟਸਐਪ 'ਤੇ ਮੈਨੂੰ ਕਾਲ ਕਰੋ ਜਦੋਂ ਮੈਂ ਫ੍ਰੀ ਹੁੰਦੀ, ਮੈਂ ਕਾਲ ਪਿੱਕ ਕਰਦੀ ਹਾਂ ਐਂਡ ਰਿਪਲਾਈ ਆਪਾਂ ਸਾਰਿਆਂ ਦੇ ਕਰਦੇ ਹਾਂ। ਜੇ ਥੋੜ੍ਹਾ ਟਾਈਮ ਬੇਸ਼ੱਕ ਲੱਗ ਜਾਂਦਾ, ਬਟ ਸੇਮ ਡੇ ਮੈਂ ਰਿਪਲਾਈ ਕਰ ਦਿੰਦੀ ਹੁੰਦੀ ਹਾਂ। ਅਤੇ ਮੇਰੇ ਲੇਟੈਸਟ ਕੁਲੈਕਸ਼ਨ ਵਾਸਤੇ ਤੁਸੀਂ ਇੰਸਟਾਗ੍ਰਾਮ ਮੇਰੀ ਆਈ ਡੀ ਮੈਂਸ਼ਨ ਆ, ਉੱਥੇ ਵੀ ਵਿਜ਼ਿਟ ਕਰ ਸਕਦੇ ਹੋ, ਉਹ ਵਾਲਾ ਪੇਜ ਵਿਜ਼ਿਟ ਕਰਕੇ ਤੁਸੀਂ ਸਾਰੇ ਪੁਰਾਣੇ ਡਿਜ਼ਾਇਨਸ ਵੀ ਦੇਖ ਸਕਦੇ ਹੋ ਜੋ ਆਪਣੇ ਪਹਿਲਾਂ ਬਣ ਕੇ ਜਾਂਦੇ ਆ, ਬਹੁਤ ਸੋਹਣੇ ਬਣ ਕੇ ਜਾਂਦੇ ਆ। ਥੈਂਕ ਯੂ।